ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਨਵੇਂ YouTube ਚੈਨਲ ਅਰਬਨ ਡੋਮੈਸਟਿਕ ਡੀਲਸ ਦੇ ਉੱਪਰ। ਅੱਜ ਇਸ ਵਿੱਚ ਆਪਾਂ ਰਿਵਿਊ ਕਰਾਂਗੇ ਵੋਲਟਸ ਬੀਕੋ ਕੰਪਨੀ ਦੀ 8.5 ਕਿਲੋ ਵਾਸ਼ਿੰਗ ਮਸ਼ੀਨ, ਜੋ ਐਮਾਜ਼ੋਨ ਦੇ ਉੱਪਰ 14 ਤੋਂ 15,000 ਰੁਪਏ ਦੇ ਵਿੱਚ ਮਿਲ ਰਹੀ ਹੈ। ਬਹੁਤ ਹੀ ਵਧੀਆ ਕੰਬੀਨੇਸ਼ਨ, ਪਲਾਸਟਿਕ ਬੋਡੀ, ਮਰੂਨ ਐਂਡ ਵਾਈਟ ਕਲਰ with inlet and outlet, water hose pipe accessory, spinner accessory, wash tub, spin tub, water inlet selector, washer timer with soak 40 minutes, delicate, gentle, normal, heavy wash selector, drain selector and spinner timer। देख सकते हो।